एम्बूलेंस दे बोनट दे उत्ते हमेशा उल्टा क्यों लिखा हुंदा है? नकली दुध दा असीं किवें पता कर सकते हां? मैकडोनल्ड्स एक सैकंड दे विच किन्ने बर्गर बेचदा है? अजिही रोचक तथ्यां नाल जुड़े रहो मेरे नाल। मैं तुहाडा होस्ट जसप्रीत सिंह, तुसीं देख रहे हो जर्ट टीवी। ਆਪਾਂ ਸਾਰਿਆਂ ਨੇ ਹਮੇਸ਼ਾ ਇਹੀ ਸੁਣਿਆ ਹੈ ਕਿ ਊਠ ਇੱਕ ਅਜਿਹਾ ਜੀਵ ਹੈ ਜਿਹੜਾ ਕਿ ਪਾਣੀ ਤੋਂ ਬਿਨਾਂ ਬਹੁਤ ਜ਼ਿਆਦਾ ਟਾਈਮ ਤੱਕ ਜਿਉਂਦਾ ਰਹਿ ਸਕਦਾ ਹੈ, ਪਰ ਇੱਥੇ ਇਹ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਜਿਹੜਾ ਜਿਰਾਫ ਹੈ ਉਹ ਊਠ ਤੋਂ ਵੀ ਜ਼ਿਆਦਾ ਸਮੇਂ ਤੱਕ ਬਿਨਾਂ ਪਾਣੀ ਪੀਤੇ ਹੋਏ ਜਿਉਂਦਾ ਰਹਿ ਸਕਦਾ ਹੈ। ਤੇ ਨਾਰਮਲ ਇੱਕ ਸਾਲ ਦੇ ਵਿੱਚ ਜਿਰਾਫ 30 ਤੋਂ 40 ਵਾਰ ਹੀ ਪਾਣੀ ਪੀਂਦਾ ਹੈ, ਕਿਉਂਕਿ ਜਿਰਾਫ ਜਿਹੜੇ ਦਰਖਤਾਂ ਦੇ ਪੱਤੇ ਖਾਂਦਾ ਹੈ ਉਸ ਦੇ ਰਾਹੀਂ ਉਸ ਨੂੰ ਪਾਣੀ ਮਿਲ ਜਾਂਦਾ ਹੈ, ਇਸ ਲਈ ਉਸ ਨੂੰ ਨਦੀ ਤੋਂ ਪਾਣੀ ਪੀਣ ਦੀ ਜ਼ਰੂਰਤ ਨਹੀਂ ਪੈਂਦੀ। सिंगापुर कितना ज्यादा एडवांस और ब्यूटीफुल कंट्री है, यह तो तुहानू सारयां नू ही पता होगा, पर सिंगापुर बारे रोचक तत्थ तुसी नहीं जानते होवोगे कि पूरे सिंगापुर दे विच रेलवे स्टेशन सिर्फ एक है, उत्थों ही यह ट्रेन तुरदी है ते पूरे सिंगापुर दा चक्कर लगा के उस जगह ते ही आके रुक जाती है। यह भी रेलवे उन्होंने टूरिस्ट नू ध्यान दे विच रखदे होए बनाई गई है, होर इसका कोई भी परपज नहीं है। जेकर मैं बर्गर अते फ्रेंच फ्राइज का नाम लवां तां तुहाडे दिमाग दे विच जरूर मैकडोनल्ड्स ही आवेगा, क्योंकि पूरी दुनिया दे विच फैलिया होया है। पर की तुहानू पता है कि मैकडोनल्ड्स एक सैकंड दे विच किन्ने बर्गर बेचता है? मैकडोनल्ड्स एक सैकंड दे विच 75 बर्गर बेचता है पूरी दुनिया दे विच, ते इह एक मिंट दे विच 4500 बर्गर बेच दिंदे ने। इत्थे असीं मैकडोनल्ड दे सिर्फ बर्गर की गल कर रहे हाँ, इन्हां दे कोक अते फ्रेंच फ्राइज की तां गल ही अलग है। जेकर मैं तुहानू कहां कि पूरी दुनिया दे विच एक देश अजिहा भी है जिसकी 1% आबादी एक पूरी बिल्डिंग दे विच ही रहिंदी है, तां कि तुसीं यकीन करोगे? जे नहीं तां इह देखो, इह है ग्रीनलैंड दे कोप शहर दे विच स्थित बिली कोपी नाम दी बिल्डिंग। इस बिल्डिंग दे अंदर कपड़े, ग्रोसरी, मेडिकल फैसिलिटी अते पार्क भी मौजूद ने, ते रोजमर्रा दी हर चीज तुहानू इस बिल्डिंग दे विचों ही मिल जाएगी, क्योंकि इस देश दे विच सर्दियां दे विच इन्नी ज्यादा ठंड वध जांदी है कि बाहर जाना मुश्किल हो जाता है। अजिहे दे विच जेकर तुहानू एक ही बिल्डिंग दे विच सब कुछ मिल जाए तां तुहाडा काम भी आसान हो जाएगा। इस करके ज्यादातर लोग इस बिल्डिंग दे विच रहिंदे ने ते सारे परिवार वांग रहिंदे हन। तुसीं समझ लो कि एक पूरा शहर इस बिल्डिंग दे विच वसिया होया है। जेकर तुसी थाई शब्द सुनिया होगा तो तुसी बैंकॉक बारे भी जरूर सुनिया होगा। बैंकॉक नाम जिन्ना इंग्लिश दे विच छोटा लगता है, यह उन्ना ही बड़ा है थाई की ओल्ड लैंग्वेज दे विच, जिसनों थाई की लैंग्वेज दे विच कोंगो थैप कहा जाता है। पहला इसनों कोंगो थैप मैनकॉन मोनरा थक्सम जां इसका बहुत बड़ा नाम सी, ते इस दे नाम दे विच 150 अक्खर आउंदे सन। इस दे कारण ही इसका नाम गिनीज बुक ऑफ रिकॉर्ड दे विच भी दर्ज है। आइंस्टाइन एक अजिहा नाम है जिसनों शायद ही कोई ना जानता होवे, पर की तुहानू पता है कि विज्ञानी आइंस्टाइन का दिमाग नॉर्मल इंसानों के नालों कितना ज्यादा वड्डा सी? कनेडा के रिसर्च इंस्टीट्यूट दे विच ए पता लग्या है कि आइंस्टाइन का दिमाग नॉर्मल इंसानों के नालों 15% ज्यादा वड्डा सी। की तुहानू पता है कि मैकडोनल्ड्स ने अपने ट्विटर अकाउंट नूं चलाउण दे लई 10 कर्मचारी रखे हुए ने, जिहड़े कि इस दे ट्विटर दे अकाउंट नूं मैनेज करदे ने। इन्ने ज्यादा वर्कर तां कोई स्टार भी नहीं रखदा। भूचाल जाने के अर्थक्वेक जो भी आता है तो सब कुछ हिला के रख दिता है। जो भूचाल आता है तो धरती के अंदर पाए गए मैटल के कारण जो हिलजुल होती है तो इस घंटी वर्गी आवाज आती है, यानी कि जो भूचाल आता है तो एक घंटी वर्गी आवाज कढ़ता है, तो यही घंटी के नाल मेजर किया जाता है कि अर्थक्वेक की तीव्रता कितनी सी। जिवें सारे जीव जंतु आवाज कढ़ते हैं, इस तरह मच्छियां भी आवाजा कढ़दियां ने, वो पानी के अंदर ते पानी के बाहर दोनों थावां ते आवाजा कढ़ सकदियां ने। ਇਹ ਤਾਂ ਤੁਹਾਨੂੰ ਸਾਰਿਆਂ ਨੂੰ ਹੀ ਪਤਾ ਹੋਵੇਗਾ ਕਿ ਇਸ ਦੁਨੀਆ ਦੇ ਵਿੱਚ ਆਪਸ ਵਿੱਚ ਦੋ ਇਨਸਾਨਾਂ ਦੇ ਕਦੇ ਵੀ ਫਿੰਗਰਪ੍ਰਿੰਟ ਨਹੀਂ ਮਿਲਦੇ। ਇਸ ਤਰ੍ਹਾਂ ਹੀ ਮੱਕੜੀਆਂ ਦੇ ਵਿੱਚ ਹੁੰਦਾ ਹੈ, ਮੱਕੜੀਆਂ ਦਾ ਜਿਹੜਾ ਜਾਲਾ ਹੁੰਦਾ ਹੈ ਕਦੇ ਵੀ ਇੱਕ ਮੱਕੜੀ ਦਾ ਜਾਲਾ ਦੂਜੀ ਮੱਕੜੀ ਦੇ ਜਾਲੇ ਨਾਲ ਨਹੀਂ ਮਿਲਦਾ, ਮਤਲਬ ਕਿ ਮੱਕੜੀਆਂ ਦਾ ਨੈੱਟ ਉਹਨਾਂ ਦੇ ਲਈ ਫਿੰਗਰਪ੍ਰਿੰਟ ਦਾ ਕੰਮ ਕਰਦਾ ਹੈ। ਜੇਕਰ ਤੁਸੀਂ ਡਾਈਟ ਕਰਦੇ ਹੋ, ਥੱਕ ਗਏ ਹੋ ਤੇ ਆਪਣੇ ਵੇਟ ਨੂੰ ਘੱਟ ਦਿਖਾਉਣਾ ਚਾਹੁੰਦੇ ਹੋ ਤਾਂ ਇੱਕ ਦਿਨ ਤੁਸੀਂ ਅਜਿਹਾ ਕਰ ਸਕਦੇ ਹੋ। ਤੁਸੀਂ ਕੁਝ ਵੀ ਨਹੀਂ ਕਰਨਾ, ਤੁਸੀਂ ਬਸ ਉਸ ਦਿਨ ਦਾ ਇੰਤਜ਼ਾਰ ਕਰੋ ਜਿਸ ਦਿਨ ਚੰਦ ਪੂਰੀ ਸ਼ੇਪ ਦੇ ਵਿੱਚ, ਯਾਨੀ ਕਿ ਆਪਣੇ ਪੂਰੇ ਆਕਾਰ ਦੇ ਵਿੱਚ ਹੁੰਦਾ ਹੈ। ਉਸ ਦਿਨ ਤੁਸੀਂ ਆਪਣਾ ਵੇਟ ਚੈੱਕ ਕਰੋ, ਉਹ ਨਾਰਮਲ ਤੋਂ ਘੱਟ ਦਿਖਾਈ ਦੇਵੇਗਾ। ਇਸ ਦਾ ਮੇਨ ਕਾਰਨ ਹੈ ਗ੍ਰੈਵੀਟੇਸ਼ਨਲ ਫੋਰਸ। ਇਹ ਇੱਕ ਅਜਿਹੀ ਬਿੱਲੀ ਹੈ ਜਿਹੜੀ ਕਿ ਕੁੱਤਿਆਂ ਦੀ ਤਰ੍ਹਾਂ ਬਿਹੇਵ ਕਰਦੀ ਹੈ। ਇਸ ਦਾ ਨਾਮ ਹੈ ਜੀ ਸਮਾਨਾ। ਇਹ ਡੋਮੈਸਟਿਕ ਕੈਟ ਦੀ ਸਭ ਤੋਂ ਵੱਡੀ ਸਪੀਸੀਜ਼ ਯਾਨੀ ਕਿ ਪ੍ਰਜਾਤੀ ਹੈ। ਇਹ ਨਾਰਮਲ ਬਿੱਲੀ ਦੇ ਨਾਲੋਂ ਕਾਫੀ ਜ਼ਿਆਦਾ ਵਫਾਦਾਰ ਵੀ ਹੁੰਦੀ ਹੈ। ਇਸ ਦੀ ਉਚਾਈ ਤੇ ਇਸ ਦੀਆਂ ਹਰਕਤਾਂ ਬਿਲਕੁਲ ਡੌਗ ਵਰਗੀਆਂ ਹੁੰਦੀਆਂ ਨੇ, ਬਸ ਇਹ ਦੇਖਣ ਦੇ ਵਿੱਚ ਹੀ ਇੱਕ ਬਿੱਲੀ ਹੈ। ਨਾਰਥ ਕੋਰੀਆ ਮੇਨਲੀ ਫੇਮਸ ਹੈ ਉੱਥੋਂ ਦੇ ਤਾਨਾਸ਼ਾਹ ਕਿੰਗ ਜੋਂਗ ਲਈ। ਪਰ ਕੀ ਤੁਸੀਂ ਇਹ ਜਾਣਦੇ ਹੋ ਕਿ ਨਾਰਥ ਕੋਰੀਆ ਦੇ ਕੋਲ ਕਿੰਨੇ ਜ਼ਿਆਦਾ ਟ੍ਰਿਲੀਅਨ ਡਾਲਰ ਦੀਆਂ ਧਾਤਾਂ ਯਾਨੀ ਕਿ ਮਿਨਰਲ ਮੌਜੂਦ ਨੇ? ਨਾਰਥ ਕੋਰੀਆ ਕੋਲ 9 ਟ੍ਰਿਲੀਅਨ US ਡਾਲਰ ਦੀਆਂ ਧਾਤਾਂ ਮੌਜੂਦ ਹਨ, ਪਰ ਨਾਰਥ ਕੋਰੀਆ ਦੇ ਕੋਲ ਇੰਨੀ ਜ਼ਿਆਦਾ ਸਾਇੰਸ ਤੇ ਟੈਕਨੋਲੋਜੀ ਨਹੀਂ ਹੈ, ਇਸ ਕਰਕੇ ਉਹਨਾਂ ਦੀਆਂ ਸਾਰੀਆਂ ਇਹ ਧਾਤਾਂ ਧਰਤੀ ਦੇ ਅੰਦਰ ਹੀ ਦਫਨ ਪਈਆਂ ਨੇ। ਇਨਸਾਨ ਚੰਦ ਦੇ ਉੱਪਰ ਲੈਂਡ ਕਰ ਚੁੱਕਿਆ ਹੈ ਤੇ ਮਾਰਸ ਦੇ ਉੱਪਰ ਵੀ ਲੈਂਡ ਕਰ ਲਵੇਗਾ। ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਕਈ ਅਜਿਹੇ ਗ੍ਰਹਿ ਨੇ ਜਿੱਥੇ ਇਨਸਾਨ ਲੈਂਡ ਹੋ ਜਾਵੇਗਾ, ਪਰ ਇਨਸਾਨ ਕਦੇ ਵੀ ਜੁਪੀਟਰ ਗ੍ਰਹਿ ਦੇ ਉੱਪਰ ਲੈਂਡ ਨਹੀਂ ਕਰ ਸਕੇਗਾ। ਹੁਣ ਤੁਸੀਂ ਸੋਚ ਰਹੇ ਹੋਗੇ ਕਿ ਅਜਿਹਾ ਕਿਉਂ ਹੈ? ਇਸ ਦਾ ਕਾਰਨ ਹੈ ਕਿ ਜੁਪੀਟਰ ਦੇ ਉੱਪਰ ਕੋਈ ਜ਼ਮੀਨ ਹੀ ਨਹੀਂ ਹੈ। ਜੋ ਤੁਹਾਨੂੰ ਦਿਖਾਈ ਦੇ ਰਿਹਾ ਹੈ ਇਹ ਸਭ ਇੱਕ ਗੈਸ ਹੈ ਤੇ ਗੈਸ ਦਾ ਹੀ ਇੱਕ ਬੋਲ ਹੈ। ਜੇਕਰ ਇੱਥੇ ਕਿਸੇ ਨੇ ਲੈਂਡ ਕਰਨ ਦੀ ਕੋਸ਼ਿਸ਼ ਕੀਤੀ ਤਾਂ ਉਹ ਦੂਜੀ ਸਾਈਡ ਤੋਂ ਸਪੇਸ ਦੇ ਵਿੱਚ ਬਾਹਰ ਨਿਕਲ ਜਾਵੇਗਾ।
ਤੁਹਾਨੂੰ ਜ਼ਮੀਨ ਦੇ ਉੱਪਰ ਡਿੱਗੀ ਹੋਈ ਇਹ ਫੋਟੋ ਦਿਖਾਈ ਦੇ ਰਹੀ ਹੈ। ਇਹ ਕੋਈ ਨਾਰਮਲ ਜ਼ਮੀਨ ਨਹੀਂ ਬਲਕਿ ਚੰਦ ਦੀ ਜ਼ਮੀਨ ਹੈ। ਇਹ ਫੋਟੋ ਚੰਦ ਦੇ ਉੱਪਰ ਪਿਛਲੇ 43 ਸਾਲਾਂ ਤੋਂ ਪਈ ਹੈ ਤੇ ਚੰਦ ਦੇ ਉੱਪਰ ਮਾਈਕਰੋ ਐਗਜ਼ਾਈਨ ਨਾ ਹੋਣ ਦੇ ਕਾਰਨ ਇਹ ਫੋਟੋ ਅੱਜ ਤੱਕ ਵੀ ਸਹੀ ਸਲਾਮਤ ਹੈ। ਜੇਕਰ ਮੈਂ ਤੁਹਾਨੂੰ ਪੁੱਛਾਂ ਕਿ ਧਰਤੀ ਦੇ ਉੱਪਰ ਲੱਕੜ ਜ਼ਿਆਦਾ ਦੁਰਲੱਭ ਹੈ ਜਾਂ ਹੀਰੇ, ਤਾਂ ਤੁਹਾਡਾ ਡੈਫੀਨੇਟਲੀ ਜਵਾਬ ਆਏਗਾ ਕਿ ਹੀਰੇ। ਇਹਨਾਂ ਦੋਨੇ ਚੀਜ਼ਾਂ ਦੇ ਵਿੱਚੋਂ ਬ੍ਰਹਿਮੰਡ ਯਾਨੀ ਕਿ ਯੂਨੀਵਰਸ ਦੇ ਵਿੱਚ ਕਿਹੜੀ ਚੀਜ਼ ਦੁਰਲੱਭ ਯਾਨੀ ਕਿ ਰੇਅਰ ਹੈ, ਤਾਂ ਉਸ ਦਾ ਜਵਾਬ ਹੈ ਦਰਖਤ। ਕਿਉਂਕਿ ਹੁਣ ਤੱਕ ਦੀ ਰਿਸਰਚ ਦੇ ਮੁਤਾਬਕ ਧਰਤੀ ਤੋਂ ਬਿਨਾਂ ਦਰਖਤ ਯਾਨੀ ਕਿ ਪੇੜ ਕਿਤੇ ਵੀ ਨਹੀਂ ਉੱਗਦੇ। ਪਰ ਕਈ ਗ੍ਰਹਿ ਅਜਿਹੇ ਹਨ ਜਿਹੜੇ ਕਿ ਪੂਰੇ ਦੇ ਪੂਰੇ ਡਾਇਮੰਡ ਦੇ ਨਾਲ ਭਰੇ ਪਏ ਨੇ, ਤੇ ਡਾਇਮੰਡ ਨਾਲ ਭਰੇ ਗ੍ਰਹਿਾਂ ਦੇ ਵਿੱਚੋਂ ਹੀ ਇੱਕ ਗ੍ਰਹਿ ਹੈ ਕਪਲੇ 128। ਇਸ ਲਈ ਯੂਨੀਵਰਸ ਯਾਨੀ ਕਿ ਬ੍ਰਹਿਮੰਡ ਦੇ ਵਿੱਚ ਦਰਖਤ ਜ਼ਿਆਦਾ ਕੀਮਤੀ ਨੇ ਤੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕਰਨੀ ਚਾਹੀਦੀ ਹੈ। ਤੁਸੀਂ ਆਪਣੀ ਜ਼ਿੰਦਗੀ ਦੇ ਵਿੱਚ ਕਈ ਵਾਰ ਸ਼ੀਪ ਯਾਨੀ ਕਿ ਭੇਡ ਦੇਖੀ ਹੋਵੇਗੀ, ਪਰ ਕੀ ਤੁਸੀਂ ਇੱਕ ਚੀਜ਼ ਨੋਟ ਕੀਤੀ ਹੈ ਕਿ ਭੇਡ ਦੇ ਕਦੇ ਪੂਛ ਨਹੀਂ ਹੁੰਦੀ? ਅਸਲ ਦੇ ਵਿੱਚ ਭੇਡ ਦੀ ਪੂਛ ਹੁੰਦੀ ਹੈ, ਪਰ ਬਚਪਨ ਦੇ ਵਿੱਚ ਹੀ ਉਸ ਦੀ ਪੂਛ ਕੱਟ ਦਿੱਤੀ ਜਾਂਦੀ ਹੈ। ਇਸ ਦਾ ਕਾਰਨ ਹੈ ਕਿ ਭੇਡ ਨੂੰ ਪੂਛ ਦੇ ਕਾਰਨ ਕੋਈ ਇਨਫੈਕਸ਼ਨ ਨਾ ਹੋ ਜਾਵੇ। ਸੀਟ ਬੈਲਟ ਸੇਫਟੀ ਦੀ ਸਭ ਤੋਂ ਮੇਜਰ ਚੀਜ਼ ਹੈ ਤੇ ਇਸ ਦੀ ਖੋਜ ਕੀਤੀ ਸੀ ਵੋਲਵੋ ਕੰਪਨੀ ਨੇ। ਉਹਨਾਂ ਨੇ ਸਭ ਤੋਂ ਪਹਿਲਾਂ ਸੀਟ ਬੈਲਟ ਦੀ ਖੋਜ ਕੀਤੀ ਸੀ ਤੇ ਇਸ ਨੂੰ ਪੇਟੈਂਟ ਨਹੀਂ ਕਰਵਾਇਆ ਤੇ ਉਹਨਾਂ ਨੇ ਇਸ ਨੂੰ ਫ੍ਰੀ ਰੱਖਿਆ ਸੀ ਤਾਂ ਕਿ ਹੋਰ ਕੰਪਨੀਆਂ ਵੀ ਆਪਣੀ ਗੱਡੀਆਂ ਦੇ ਵਿੱਚ ਸੀਟ ਬੈਲਟ ਨੂੰ ਵਰਤ ਸਕਣ। ਤੇ ਅੱਜ ਇਹ ਸੀਟ ਬੈਲਟ ਦੇ ਕਾਰਨ ਹਰ ਮਿੰਟ ਦੇ ਵਿੱਚ 6 ਲੋਕਾਂ ਦੀ ਜਾਨ ਬਚਦੀ ਹੈ ਤੇ ਅੱਜ ਤੱਕ ਕਰੋੜਾਂ ਅਰਬਾਂ ਲੋਕਾਂ ਦੀ ਜਾਨ ਇਹ ਸੀਟ ਬੈਲਟ ਬਚਾ ਚੁੱਕੀਆਂ ਨੇ। ਲਾਈਟਿੰਗ ਯਾਨੀ ਕਿ ਅਸਮਾਨੀ ਬਿਜਲੀ ਕਿੰਨੀ ਜ਼ਿਆਦਾ ਖਤਰਨਾਕ ਹੁੰਦੀ ਹੈ, ਇਸ ਦੀ ਉਦਾਹਰਣ ਤੁਸੀਂ ਆਪ ਹੀ ਦੇਖ ਲਓ। ਇਹ ਵੀਡੀਓ ਦੇਖੋ, ਇਸ ਦੇ ਵਿੱਚ ਪੂਰੇ ਦਰਖਤ ਨੂੰ ਅਸਮਾਨੀ ਬਿਜਲੀ ਨੇ ਵਿਚਾਲਿਓਂ ਹੀ ਕੱਟ ਦਿੱਤਾ ਹੈ। ਕੀ ਤੁਹਾਨੂੰ ਪਤਾ ਹੈ ਜੋ ਅਸਮਾਨੀ ਬਿਜਲੀ ਦੀ 1 ਵੋਲਟ ਹੁੰਦੀ ਹੈ ਉਹ 100,000 ਬ੍ਰੇਡਾਂ ਨੂੰ ਟੋਸਟ ਕਰ ਸਕਦੀ ਹੈ। ਉੱਲੂ ਨੂੰ ਸਾਰੇ ਪੰਛੀਆਂ ਦੇ ਵਿੱਚੋਂ ਸਾਇਲੈਂਟ ਫਲਾਇਰ ਯਾਨੀ ਕਿ ਚੁੱਪ ਚਾਪ ਉੱਡਣ ਵਾਲਾ ਪੰਛੀ ਮੰਨਿਆ ਜਾਂਦਾ ਹੈ ਕਿਉਂਕਿ ਇਹ ਉੱਡਦੇ ਉੱਡਦੇ ਬਿਲਕੁਲ ਵੀ ਆਵਾਜ਼ ਨਹੀਂ ਕਰਦੇ। ਇੱਕ ਵਾਰ ਉੱਲੂਆਂ ਦੇ ਉੱਪਰ ਟੈਸਟ ਕੀਤਾ ਗਿਆ ਤੇ ਇਹਨਾਂ ਨੂੰ ਉਹ ਕਮਰੇ ਦੇ ਵਿੱਚ ਉਡਾਇਆ ਗਿਆ ਜਿੱਥੇ 100 ਮਾਈਕ ਲੱਗੇ ਸਨ, ਪਰ ਕਿਸੇ ਵੀ ਇੱਕ ਮਾਈਕ ਨੇ ਉੱਲੂ ਦੇ ਉੱਡਣ ਦੀ ਆਵਾਜ਼ ਨੂੰ ਨਹੀਂ ਫੜਿਆ। ਹੁਣ ਅਸੀਂ ਤੁਹਾਨੂੰ ਅਜਿਹੀ ਚੀਜ਼ ਦਿਖਾਵਾਂਗੇ ਜਿਸ ਨੂੰ ਦੇਖ ਕੇ ਤੁਸੀਂ ਪੱਕਾ ਚੌਂਕ ਜਾਓਗੇ। ਇਹ ਜਿਹੜਾ ਤੁਸੀਂ ਦੇਖ ਰਹੇ ਹੋ ਦੁਨੀਆ ਦਾ ਸਭ ਤੋਂ ਜ਼ਿਆਦਾ ਵਾਈਟ ਯਾਨੀ ਕਿ ਚਿੱਟਾ ਜੀਵ ਹੈ। ਇਹ ਐਨੀਮਲ ਦੁਨੀਆ ਦਾ ਸਭ ਤੋਂ ਜ਼ਿਆਦਾ ਵਾਈਟੈਸਟ ਐਨੀਮਲ ਯਾਨੀ ਕਿ ਸਭ ਤੋਂ ਜ਼ਿਆਦਾ ਚਿੱਟਾ ਜੀਵ ਹੈ। ਇਹ ਦੁਨੀਆ ਦਾ ਸਭ ਤੋਂ ਜ਼ਿਆਦਾ ਬਲੈਕੈਸਟ ਐਨੀਮਲ ਯਾਨੀ ਕਿ ਸਭ ਤੋਂ ਕਾਲਾ ਜੀਵ ਹੈ। ਇਸ ਦਾ ਨਾਮ ਹੈ ਬੈਗਲ ਕੌਕ। ਰਜਨੀਕਾਂਤ ਲੈਜੈਂਡ ਹਨ, ਇਹ ਕਹਿਣਾ ਗਲਤ ਨਹੀਂ ਹੋਵੇਗਾ। ਉਹ ਫਿਲਮਾਂ ਦੇ ਵਿੱਚ ਨਹੀਂ ਬਲਕਿ ਅਸਲੀ ਜ਼ਿੰਦਗੀ ਦੇ ਵਿੱਚ ਵੀ ਮਹਾਨਾਇਕ ਨੇ, ਕਿਉਂਕਿ ਰਜਨੀਕਾਂਤ ਦਾ ਕਹਿਣਾ ਹੈ ਕਿ ਉਹਨਾਂ ਦੇ ਮਰਨ ਤੋਂ ਬਾਅਦ ਉਹਨਾਂ ਨੇ 99% ਪ੍ਰਾਪਰਟੀ ਅਤੇ ਇਨਕਮ ਨੂੰ ਗਰੀਬ ਲੋਕਾਂ ਦੇ ਵਿੱਚ ਵੰਡ ਦਿੱਤਾ ਜਾਵੇ। ਕਿਉਂਕਿ ਰਜਨੀਕਾਂਤ ਦਾ ਮੰਨਣਾ ਹੈ ਕਿ ਇਹ ਸਾਰਾ ਪੈਸਾ ਆਮ ਜਨਤਾ ਦਾ ਹੀ ਹੈ, ਜਿਨ੍ਹਾਂ ਨੇ ਸਿਨੇਮੇ ਦੇ ਵਿੱਚ ਜਾ ਕੇ ਮੇਰੀ ਫਿਲਮਾਂ ਦੀ ਟਿਕਟਾਂ ਖਰੀਦ ਕੇ ਇਹ ਪੈਸਾ ਮੈਨੂੰ ਦਿੱਤਾ ਹੈ ਤੇ ਮੇਰੇ ਜਾਣ ਤੋਂ ਬਾਅਦ ਇਹ ਪੈਸਾ ਮੇਰੇ ਬੱਚਿਆਂ ਨੂੰ ਨਹੀਂ ਬਲਕਿ ਉਹਨਾਂ ਲੋਕਾਂ ਨੂੰ ਹੀ ਮਿਲ ਜਾਣਾ ਚਾਹੀਦਾ ਹੈ ਜਿਨ੍ਹਾਂ ਨੇ ਕਿਸੇ ਟਾਈਮ ਮੇਰੀਆਂ ਫਿਲਮਾਂ ਦੀਆਂ ਟਿਕਟਾਂ ਖਰੀਦੀਆਂ ਸਨ। ਜੇਕਰ ਮੈਂ ਤੁਹਾਨੂੰ ਕਹਾਂ ਕਿ ਪਾਣੀ ਚਾਕੂ ਤੋਂ ਵੀ ਜ਼ਿਆਦਾ ਸ਼ਾਰਪ ਯਾਨੀ ਕਿ ਤੇਜ਼ ਹੁੰਦਾ ਹੈ, ਤਾਂ ਕੀ ਤੁਸੀਂ ਮੇਰੀ ਗੱਲ ਦੇ ਉੱਪਰ ਯਕੀਨ ਕਰੋਗੇ? ਤੁਸੀਂ ਇੱਥੇ ਦੇਖ ਸਕਦੇ ਹੋ ਕਿ ਪਾਣੀ ਫਰੂਟ ਨੂੰ ਹੀ ਨਹੀਂ ਬਲਕਿ ਇੱਕ ਮੈਟਲ ਨੂੰ ਵੀ ਕੱਟ ਸਕਦਾ ਹੈ। ਜਪਾਨ ਕਿੰਨਾ ਜ਼ਿਆਦਾ ਐਡਵਾਂਸ ਹੈ ਇਹ ਤਾਂ ਤੁਸੀਂ ਸਾਰੇ ਹੀ ਜਾਣਦੇ ਹੋ। ਜਿਵੇਂ ਕਿ ਜਪਾਨ ਦੀ ਮੈਟਰੋ ਦੇ ਵਿੱਚ ਕਮਾਲ ਦਾ ਇੱਕ ਫੰਕਸ਼ਨ ਇਹ ਵੀ ਹੈ ਕਿ ਜਦੋਂ ਜਪਾਨ ਦੀ ਮੈਟਰੋ ਕਿਸੇ ਰੈਜੀਡੈਂਸ਼ੀਅਲ ਯਾਨੀ ਕਿ ਰਹਾਇਸ਼ੀ ਏਰੀਏ ਦੇ ਵਿੱਚੋਂ ਨਿਕਲਦੀ ਹੈ, ਤਾਂ ਉਸੇ ਟਾਈਮ ਇਸ ਮੈਟਰੋ ਦੇ ਸ਼ੀਸ਼ੇ ਬਲਰ ਹੋ ਜਾਂਦੇ ਨੇ ਤਾਂ ਕਿ ਕੋਈ ਮੈਟਰੋ ਦੇ ਅੰਦਰ ਬੈਠਾ ਬਾਹਰ ਕਿਸੇ ਦੀ ਜ਼ਿੰਦਗੀ ਵਿੱਚ ਤਾਕਾ ਝਾਕੀ ਨਾ ਕਰ ਸਕੇ। ਤੁਸੀਂ ਐਂਬੂਲੈਂਸ ਦੇ ਉੱਪਰ ਇੱਕ ਚੀਜ਼ ਨੋਟ ਕੀਤੀ ਹੋਣੀ ਹੈ ਕਿ ਐਂਬੂਲੈਂਸ ਦੇ ਬੋਰਨਰ ਦੇ ਉੱਤੇ ਹਮੇਸ਼ਾ ਪੁੱਠੇ ਅੱਖਰਾਂ ਦੇ ਵਿੱਚ ਐਂਬੂਲੈਂਸ ਲਿਖਿਆ ਹੁੰਦਾ ਹੈ। ਅਜਿਹਾ ਇਸ ਲਈ ਕੀਤਾ ਜਾਂਦਾ ਹੈ ਕਿ ਕਿਸੇ ਐਮਰਜੈਂਸੀ ਦੇ ਸਮੇਂ ਐਂਬੂਲੈਂਸ ਜਦੋਂ ਆਪਣੇ ਅੱਗੇ ਜਾਣ ਵਾਲੀ ਗੱਡੀ ਤੋਂ ਰਸਤਾ ਮੰਗੇ ਤਾਂ ਅੱਗੇ ਜਾਣ ਵਾਲੀ ਗੱਡੀ ਨੂੰ ਆਪਣੇ ਸਾਈਡ ਗਲਾਸਾਂ ਦੇ ਵਿੱਚ ਐਂਬੂਲੈਂਸ ਦੇ ਉੱਪਰ ਲਿਖੇ ਹੋਏ ਸ਼ਬਦ ਸਿੱਧੇ ਦਿਖਾਈ ਦੇਣ। ਦੁੱਧ ਸਾਡੀ ਸਿਹਤ ਦੇ ਲਈ ਬਹੁਤ ਜ਼ਿਆਦਾ ਲਾਹੇਵੰਦ ਹੁੰਦਾ ਹੈ, ਪਰ ਕੀ ਹੋਵੇਗਾ ਜੇਕਰ ਉਹੀ ਦੁੱਧ ਨਕਲੀ ਨਿਕਲ ਜਾਵੇ? ਤਾਂ ਇੱਥੇ ਸਿੰਪਲ ਜੀ ਗੱਲ ਹੈ ਕਿ ਤੁਸੀਂ ਬਿਮਾਰ ਹੋ ਜਾਓਗੇ। ਹੁਣ ਅਸੀਂ ਤੁਹਾਨੂੰ ਦੱਸਦੇ ਹਾਂ ਕਿ ਤੁਸੀਂ ਕਿਵੇਂ ਪਹਿਚਾਣੋਗੇ ਕਿ ਦੁੱਧ ਅਸਲੀ ਹੈ ਜਾਂ ਨਕਲੀ। ਸਭ ਤੋਂ ਪਹਿਲਾਂ ਤੁਸੀਂ ਦੁੱਧ ਦੀ ਸਮੈਲ ਕਰਕੇ ਦੇਖੋ, ਜੇਕਰ ਇਸ ਦੇ ਵਿੱਚੋਂ ਡਿਟਰਜੈਂਟ ਵਰਗੀ ਸਮੈਲ ਆਉਂਦੀ ਹੈ ਤਾਂ ਸਮਝ ਲਓ ਕਿ ਤੁਹਾਡਾ ਦੁੱਧ ਸਿੰਥੈਟਿਕ ਹੈ। ਜੇਕਰ ਅਸਲੀ ਦੁੱਧ ਨੂੰ ਤੁਸੀਂ ਸਟੋਰ ਕਰਕੇ ਰੱਖੋਗੇ ਤਾਂ ਉਸਦਾ ਰੰਗ ਨਹੀਂ ਬਦਲੇਗਾ, ਤੇ ਨਕਲੀ ਦੁੱਧ ਨੂੰ ਸਟੋਰ ਕਰਨ ਤੋਂ ਬਾਅਦ ਉਸਦਾ ਰੰਗ ਹਾਰਡ ਯੈਲੋ ਕਲਰ ਯਾਨੀ ਕਿ ਪੀਲੇ ਰੰਗ ਦਾ ਹੋ ਜਾਂਦਾ ਹੈ। ਤੀਜਾ, ਦੁੱਧ ਨੂੰ ਚੈੱਕ ਕਰਨ ਦਾ ਤਰੀਕਾ ਇਹ ਹੈ ਕਿ ਦੁੱਧ ਦੀ ਇੱਕ ਬੂੰਦ ਲਓ, ਉਸ ਨੂੰ ਕਿਸੇ ਲੱਕੜੀ ਜਾਂ ਉਸ ਨੂੰ ਪੱਥਰ ਦੇ ਉੱਪਰ ਪਾਓ। ਜੇਕਰ ਇਹ ਬੂੰਦ ਥੱਲੇ ਨੂੰ ਜਾਂਦੇ ਸਮੇਂ ਚਿੱਟੀ ਲਾਈਨ ਬਣਾਉਂਦੀ ਹੈ ਤਾਂ ਦੁੱਧ ਪਿਓਰ ਹੈ। ਇਸ ਸਾਂਝੀ ਜਿਸ ਦੁਨੀਆ ਦੇ ਵਿੱਚ ਆਪਾਂ ਰਹਿੰਦੇ ਹਾਂ ਉਸ ਦੇ ਬਾਰੇ ਕੁਝ ਰੋਚਕ ਤੱਥ ਤੁਹਾਨੂੰ ਸਾਡੀ ਵੀਡੀਓ ਕਿੱਦਾਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਣਾ। ਸਾਡੇ YouTube ਦੇ ਚੈਨਲ ਜੋ ਟੀਵੀ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ Facebook ਦੇ ਪੇਜ ਜੋ ਟੀਵੀ ਨੂੰ ਜ਼ਰੂਰ ਫੋਲੋ ਕਰੋ। ਧੰਨਵਾਦ।